ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਕਬੀਰ ਸੇਵਾ ਕਉ ਦੋਇ ਭਲੇ ਏਕ ਸੰਤ ਇਕ ਰਾਮ ਰਾਮ ਜੋ ਦਾਤਾ ਮੁਕਤ ਕਉ ਸੰਤ ਜਪਾਵੈ ਨਾਮ ਪਰਮ ਸਨਮਾਨ ਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਬਹੁਤ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੁਗੋ ਜੁਗ ਅਟਲ ਗਰੀਬ ਨਿਵਾਜ ਸਤਿਗੁਰੂ ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਸਤਿਗੁਰੂ ਲੋਕ ਪ੍ਰਲੋਕ ਦੀਆਂ ਬਖਸ਼ਿਸ਼ਾਂ ਦੇ ਦਾਤੇ ਸਤਿਗੁਰੂ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਕਰਕੇ ਬੜੇ ਲੰਮੇ ਸਮੇਂ ਤੋਂ ਮਹਾਨ ਪਰਉਪਕਾਰੀ ਪਵਿੱਤਰ ਆਤਮਾ ਨਿਰਮਲ ਆਤਮਾ ਸੇਵਾ ਦੀ ਮੂਰਤ ਤਿਆਗ ਵੈਰਾਗ ਦੇ ਧਨੀ ਮਹਾਂਪੁਰਖ ਜਥੇਦਾਰ ਬਾਬਾ ਅਮਰਜੀਤ ਸਿੰਘ ਜੀ ਮੁੰਡੇ ਪਿੰਡ ਵਾਲੇ ਤਿਨ੍ਹਾਂ ਦੀ ਸਾਲਾਨਾ ਯਾਦ ਨੂੰ ਆਪ ਸੰਗਤਾਂ ਤਾਜ਼ਾ ਕਰ ਰਹੇ ਹੋ, ਜਿੱਥੇ ਆਪ ਜੀ ਨੇ ਵੱਖ ਵੱਖ ਰਾਗੀ ਜਥਿਆਂ ਤੋਂ ਗੁਰਬਾਣੀ ਦਾ ਬਹੁਤ ਹੀ ਰਸ ਭਿੰਨਾ ਕੀਰਤਨ ਸਰਵਣ ਕੀਤਾ। ਉੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਪਰਮਜੀਤ ਸਿੰਘ ਜੀ ਰਾਣਾ, ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਬਹੁਤ ਹੀ ਸੰਖੇਪ ਸਮੇਂ ਦੇ ਅੰਦਰ ਬਹੁਤ ਹੀ ਭਾਵਪੂਰਤ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ। ਉਸ ਤੋਂ ਉਪਰੰਤ ਸਿੱਖ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਉਹਨਾਂ ਨੇ ਵੀ ਆਪ ਸੰਗਤ ਦੇ ਦਰਸ਼ਨ ਕੀਤੇ, ਆਪ ਸੰਗਤ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਸਟੇਜ ਉੱਤੇ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿਖੇ ਜੁੜੀਆਂ ਹੋਈਆਂ ਹਨ। ਸਾਧ ਸੰਗਤ ਜੀ, ਸੰਤ ਬਾਬਾ ਅਮਰਜੀਤ ਸਿੰਘ ਜੀ ਮੁੰਡੇ ਪਿੰਡ ਵਾਲੇ, ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਸੰਗਤਾਂ ਦੀ ਸੇਵਾ ਲਈ
ਗੁਰੂ ਘਰ ਦੀ ਔਰ ਪੰਥ ਦੀ ਸੇਵਾ ਦੇ ਵਿੱਚ ਆਪਣਾ ਜੀਵਨ ਸੇਵਾ ਵਿੱਚ ਲਾ ਕੇ ਸਫਲ ਕਰਕੇ ਗਏ। ਸਤ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਤੇਰੇ ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਏ ਹਰਸਿਓ ਲੈਣ ਮਿਲਾਏ। ਪਰਉਪਕਾਰੀ ਦਾ ਅਰਥ ਜਿਹੜਾ ਸੁਖੈਨ ਸ਼ਬਦਾਂ ਵਿੱਚ ਹਰ ਇੱਕ ਦੇ ਸਮਝ ਆ ਜਾਏ ਉਹ ਹੈ ਭਲਾ ਕਰਨਾ, ਭਲਾ ਜਤਵਣਾ ਔਰ ਹਮੇਸ਼ਾ ਭਲਾ ਕਰਨਾ ਔਰ ਭਲਾ ਕਰਨ ਵਿੱਚ ਸਦਾ ਵਾਸਤੇ ਇੱਕ ਇੱਕ ਕਦਮ ਆਪਣਾ ਭਲਾ ਕਰਮ ਭਲੇ ਕਰਮ ਕਰਨ ਵਾਸਤੇ ਚੁੱਕਣਾ, ਭਲੇ ਕਰਮਾਂ ਦੇ ਵਿੱਚ ਸੰਲਗਨ ਰਹਿਣਾ, ਭਾਵ ਲੀਨ ਰਹਿਣਾ। ਸੰਤ ਬਾਬਾ ਅਮਰਜੀਤ ਸਿੰਘ ਜੀ ਨੇ ਜਿੱਥੇ ਆਪਣੇ ਜੀਵਨ ਵਿੱਚ ਉਹਨਾਂ ਨੇ ਅਨੇਕਾਂ ਪ੍ਰਾਣੀਆਂ ਦਾ ਭਲਾ ਕੀਤਾ, ਇਹ ਬਹੁਤ ਵੱਡਾ ਉਹਨਾਂ ਨੇ ਪਰਉਪਕਾਰ ਕੀਤਾ। ਦੁਖੀਆਂ ਲੋੜਵੰਦਾਂ ਦੀ ਸੇਵਾ ਵਿੱਚ ਉਹ ਹਮੇਸ਼ਾ ਤਤਪਰ ਰਹਿੰਦੇ ਸਨ, ਕਿਸੇ ਦਾ ਦੁੱਖ ਦੇਖ ਕੇ ਉਹਨਾਂ ਤੋਂ ਸਹਾਰਿਆ ਨਹੀਂ ਜਾਂਦਾ ਸੀ, ਇੰਨੀ ਨਿਰਮਲ ਆਤਮਾ ਦੇ ਧਨੀ ਸਨ। ਜਿਸ ਹਿਰਦੇ ਵਿੱਚ ਇੰਨੀ ਦਇਆ ਹੁੰਦੀ ਹੈ, ਦੁਖੀ ਜੀਵਾਂ ਲਈ ਜਿਸ ਹਿਰਦੇ ਵਿੱਚ ਇੰਨਾ ਤਰਸ ਹੁੰਦਾ ਹੈ, ਇੰਨੀ ਦਿਆਲਤਾ ਹੁੰਦੀ ਹੈ, ਸਤਿਗੁਰੂ ਜੀ ਗੁਰਬਾਣੀ ਵਿੱਚ ਕਹਿੰਦੇ ਆ ਉਸੇ ਹਿਰਦੇ ਵਿੱਚ ਧਰਮ ਦਾ ਜਨਮ ਹੁੰਦਾ। ਧੌਲ ਧਰਮ ਦਇਆ ਕਾ ਪੂਤ, ਧਰਮ ਦੀ ਮਾਤਾ ਦਇਆ ਹੈ, ਦਇਆ ਦਇਆ ਵਿੱਚੋਂ ਧਰਮ ਪੈਦਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਬਾਬਾ ਜੀ ਦਾ ਬਹੁਤ ਦਿਆਲੂ ਹਿਰਦਾ ਸੀ, ਕੋਈ ਵੀ ਲੋੜਵੰਦ ਕਿਸੇ ਵੀ ਸਮੇਂ ਉਹਨਾਂ ਦੇ ਪਾਸ ਆਇਆ ਉਹਨਾਂ ਕੋਲੋਂ ਕਦੇ ਖਾਲੀ ਨਹੀਂ ਗਿਆ, ਬੜੀ ਸਾਦਗੀ ਉਹਨਾਂ ਦੀ ਰਹਿਣੀ ਸੀ ਔਰ ਨਿਮਰਤਾ ਦੇ ਪੁੰਜ ਸਨ। ਕਦੇ ਉਹ ਆਪਣਾ ਦਿਖਾਵਾ ਨਹੀਂ ਕਰਦੇ ਸਨ, ਕਦੇ ਉਹ ਵੱਡੇ ਬਣ ਕੇ ਨਹੀਂ ਸੰਗਤ ਵਿੱਚ ਬੈਠਦੇ ਸਨ, ਆਪਣੇ ਆਪ ਨੂੰ ਉਹ ਸਭ ਤੋਂ ਨੀਵਾਂ ਸਮਝਦੇ ਸਨ, ਇੰਨੀ ਨਿਮਰਤਾ ਦੇ ਉਹ ਧਨੀ ਸਨ। ਕਿਉਂਕਿ ਮੈਂ ਉਹਨਾਂ ਦੇ ਦਰਸ਼ਨ ਕੀਤੇ ਆਪਣੇ ਅੱਖੀਂ, ਔਰ ਮੇਰੀ ਲੰਮਾ ਸਮਾਂ ਅੰਤਰੀਵ ਤੌਰ 'ਤੇ ਉਹਨਾਂ ਮਹਾਂਪੁਰਖਾਂ ਦੇ ਸਰੀਰ ਦੇ ਹੁੰਦਿਆਂ ਸਾਂਝ ਵੀ ਰਹੀ ਹੈ। ਜੋ ਕੁਝ ਮੈਂ ਉਹਨਾਂ ਨੂੰ ਆਪਣੇ ਜੀਵਨ ਵਿੱਚ ਤੱਕਿਆ, ਕਿਉਂਕਿ ਕਿਸੇ ਮਹਾਂਪੁਰਖ ਦੇ ਜੀਵਨ ਦੀ ਸੰਪੂਰਨ ਵਿਆਖਿਆ ਤਾਂ ਕਰ ਪਾਉਣੀ ਮੁਸ਼ਕਲ ਹੀ ਨਹੀਂ ਹੁੰਦੀ, ਬਹੁਤ ਕਠਿਨ ਹੋਇਆ ਕਰਦੀ ਹੈ, ਪਰ ਜਿੰਨਾ ਕੁ ਤੁਹਾਨੂੰ ਕੁਝ ਉਹਨਾਂ ਦੇ ਜੀਵਨ ਵਿੱਚੋਂ ਪ੍ਰਾਪਤ ਹੋਇਆ ਹੁੰਦਾ, ਜੋ ਕੁਝ ਉਹਨਾਂ ਦੇ ਜੀਵਨ ਵਿੱਚੋਂ ਤੱਕਿਆ ਹੁੰਦਾ, ਉਹਨਾਂ ਬਾਬਤ ਜ਼ਰੂਰ ਤੁਹਾਨੂੰ ਕੁਝ ਨਾ ਕੁਝ ਜੀਵਨ ਵਿੱਚ ਬਹੁਤ ਵੱਡਾ ਲਾਭ ਪ੍ਰਾਪਤ ਹੁੰਦਾ ਹੈ। ਸੰਤ ਬਾਬਾ ਅਮਰਜੀਤ ਸਿੰਘ ਜੀ ਬਹੁਤ ਹੀ ਨਿਰਮਲ ਆਤਮਾ ਸਨ, ਔਰ ਇੱਥੋਂ ਤੱਕ ਮੈਂ ਉਹਨਾਂ ਦੇ ਜੀਵਨ ਵਿੱਚ ਵੇਖਿਆ ਕਿ ਜੇ ਕੋਈ ਮਹਾਂਪੁਰਖ
ਜਾਂ ਸਤਿਕਾਰਯੋਗ ਹਸਤੀ ਉਹਨਾਂ ਨੂੰ ਮਿਲਣ ਵਾਸਤੇ ਆਈ ਤਾਂ ਆਪਣਾ ਪਲੰਘਾ ਛੱਡ ਕੇ ਆਪ ਥੱਲੇ ਭੁੰਡੇ ਬੈਠ ਜਾਂਦੇ ਸਨ। ਆਈਆਂ ਹੋਈਆਂ ਸ਼ਖਸੀਅਤਾਂ ਦਾ ਮਹਾਂਪੁਰਖਾਂ ਦਾ ਦਿਲੋਂ ਮਨੋਂ ਅਤੇ ਜਾਨ ਤੋਂ ਬਹੁਤ ਵੱਡਾ ਸਤਿਕਾਰ ਕਰਦੇ ਸਨ। ਦਮਦਮੀ ਟਕਸਾਲ ਦੇ 14ਵੇਂ ਮੁਖੀ ਕਥਨੀ ਔਰ ਕਰਨੀ ਦੇ ਪੂਰੇ ਸੂਰੇ ਸੂਰਬੀਰ ਮਹਾਂਬਲੀ ਯੋਧੇ ਮਹਾਂਪੁਰਖ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਉਹਨਾਂ ਦੀ ਬੜੀ ਅੰਤਰੀਬ ਸਾਂਝ ਸੀ। ਬਾਬਾ ਜੀ ਇੱਕ ਵਾਰੀ ਮੈਨੂੰ ਆਪ ਆਪਣੀ ਰਸਨਾ ਤੋਂ ਦੱਸ ਰਹੇ ਸਨ ਕਿ ਮੈਂ ਅੰਮ੍ਰਿਤਸਰ ਸਾਹਿਬ ਮਹਾਂਪੁਰਸ਼ਾਂ ਦੇ ਪਾਸ ਗਿਆ, ਬੇਨਤੀ ਕੀਤੀ ਕਿ ਕੌਮ ਦਾ ਬੜਾ ਵੱਡਾ ਸੰਘਰਸ਼ ਚੱਲ ਰਿਹਾ, ਸਾਨੂੰ ਹੁਕਮ ਕਰੋ ਕੋਈ ਸੇਵਾ ਦੱਸੋ, ਅਤੇ ਨਾਲ ਕੁਝ ਸਿੰਘ ਵੀ ਲੈ ਕੇ ਗਏ। ਕਹਿਣ ਲੱਗੇ, ਮਹਾਂਪੁਰਖੋ, ਇਹ ਸਿੰਘ ਅਸੀਂ ਤੁਹਾਨੂੰ ਸਮਰਪਿਤ ਕਰਨ ਵਾਸਤੇ ਆਏ ਹਾਂ ਔਰ ਇਹ ਤੁਹਾਡੇ ਨਾਲ ਰਹਿ ਕੇ ਸੇਵਾ ਕਰਨਗੇ। ਜੇ ਕਿਤੇ ਕੁਰਬਾਨੀ ਦੇਣ ਦੀ ਲੋੜ ਪਈ, ਸ਼ਹੀਦੀ ਦੇਣ ਦੀ ਲੋੜ ਪਈ ਤਾਂ ਕੁਰਬਾਨੀ ਕਰਨ ਤੋਂ ਵੀ ਇਹ ਪਿੱਛੇ ਨਹੀਂ ਹਟਣਗੇ। ਮਹਾਂਪੁਰਖ ਬਹੁਤ ਪ੍ਰਸੰਨ ਹੋਏ ਔਰ ਉਸ ਤੋਂ ਬਾਅਦ ਬਾਬਾ ਜੀ ਕਹਿਣ ਲੱਗੇ, ਬਾਬਾ ਅਮਰਜੀਤ ਸਿੰਘ ਜੀ, ਸਾਨੂੰ ਕੋਈ ਸੇਵਾ ਦੱਸੋ। ਮਹਾਂਪੁਰਸ਼ ਕਹਿਣ ਲੱਗੇ, ਤੁਸੀਂ ਆਪਣੇ ਇਲਾਕੇ ਵਿੱਚ, ਆਪਣੇ ਨਗਰ ਵਿੱਚ, ਆਪਣੇ ਇਲਾਕੇ ਦੇ ਵਿੱਚ ਵਿਚਰ ਕੇ ਗੁਰਮਤਿ ਸਿੱਖੀ ਦਾ ਪ੍ਰਚਾਰ ਕਰੋ ਔਰ ਸੰਗਤਾਂ ਦੀ ਸੇਵਾ ਕਰਨੀ ਆ, ਅੱਠੇ ਪੈਰ ਜਿੰਨੀ ਵੀ ਹੋ ਸਕੇ ਤੁਹਾਡੇ ਕੋਲੋਂ ਅਸੀਂ ਇਹੀ ਸੇਵਾਵਾਂ ਲੈਣੀਆਂ। ਸਾਧ ਸੰਗਤ ਜੀ, ਜਦੋਂ 20 ਸਤੰਬਰ 1981 ਨੂੰ ਮਹਿਤੇ ਨਗਰ ਵਿੱਚ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਸੰਤਾਂ ਨੇ ਗ੍ਰਿਫਤਾਰੀ ਦਿੱਤੀ, ਲੱਖਾਂ ਦਾ ਇਕੱਠ ਸੀ ਔਰ ਸੰਤ ਬਾਬਾ ਅਮਰਜੀਤ ਸਿੰਘ ਜੀ ਆਪਣੇ ਇਲਾਕੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਨਾਲ ਲੈ ਕੇ ਗਏ ਔਰ ਉਸ ਸਮੇਂ ਵੀ ਬਾਬਾ ਅਮਰਜੀਤ ਸਿੰਘ ਜੀ ਇਹ ਗੱਲ ਦੱਸਦੇ ਸਨ ਕਿ ਜਦੋਂ ਸੰਤਾਂ ਨੇ ਆਪ ਆਪਣੀ ਸਵੈ ਇੱਛਾ ਨਾਲ ਗ੍ਰਿਫਤਾਰੀ ਦਿੱਤੀ ਤਾਂ ਸਾਡੇ ਕੋਲੋਂ ਸਹਾਰਿਆ ਨਹੀਂ ਜਾਂਦਾ ਸੀ, ਝੱਲਿਆ ਨਹੀਂ ਜਾਂਦਾ ਸੀ ਕਿ ਐਡੀ ਵੱਡੀ ਮਹਾਨ ਹਸਤੀ ਕੌਮ ਲਈ ਅੱਜ ਗ੍ਰਿਫਤਾਰੀ ਦੇ ਰਹੀ ਹੈ, ਇਹਨਾਂ ਦੀ ਤਾਂ ਕੌਮ ਨੂੰ ਵੱਡੀ ਅਗਵਾਈ ਦੀ ਲੋੜ ਹੈ। ਭਾਵ ਇਹਨਾਂ ਵਰਗਾ ਮਹਾਂਪੁਰਖ, ਇਹਨਾਂ ਵਰਗਾ ਕੌਮ ਦਾ ਧਾਰਮਿਕ ਆਗੂ, ਕੌਮ ਨੂੰ ਯੋਗ ਅਗਵਾਈ ਦੇਣ ਵਾਲਾ ਸਾਡੇ ਸਮੇਂ ਵਿੱਚ ਅੱਜ ਤੱਕ ਪੈਦਾ ਨਹੀਂ ਹੋਇਆ ਔਰ ਸਦੀਆਂ ਪਹਿਲਾਂ ਗੁਰਸਿੱਖ ਪੈਦਾ ਹੋਏ, ਪਰ ਸਾਨੂੰ ਇਹ ਆਸ ਨਹੀਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਐਸਾ ਕੋਈ ਮਹਾਂਪੁਰਖ ਕੌਮ ਦੀ ਅਗਵਾਈ ਕਰਨ ਵਾਲਾ ਪੈਦਾ ਹੋਵੇ। ਅਸੀਂ ਨਹੀਂ ਚਾਹੁੰਦੇ ਸੀ ਕਿ ਸੰਤ ਗ੍ਰਿਫਤਾਰੀ ਦੇਣ, ਸੰਤਾਂ ਦੀ ਥਾਂ 'ਤੇ ਅਸੀਂ ਸਾਰੇ ਔਰ ਲੱਖਾਂ ਹੀ ਸੰਗਤਾਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਸਾਂ, ਪਰ ਮਹਾਂਪੁਰਖਾਂ ਦੀ ਨਿੱਜੀ ਇੱਛਾ ਸੀ, ਉਹਨਾਂ ਦੇ ਬਚਨ ਸਨ ਕਿ ਮੈਂ ਆਪਣੀ ਇੱਛਾ ਨਾਲ ਜੇਲ੍ਹ ਦੇ ਵਿੱਚ ਜਾ ਰਿਹਾ ਔਰ ਬਾਬਾ ਅਮਰਜੀਤ ਸਿੰਘ ਜੀ ਦੀ
ਇਤਨੀ ਵੱਡੀ ਸ਼ਰਧਾ ਔਰ ਵਿਸ਼ਵਾਸ ਸੀ। ਕਹਿੰਦੇ ਜੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲੇ ਨਾ ਚਾਹੁੰਦੇ ਵੀ ਅਸੀਂ ਗ੍ਰਿਫਤਾਰੀ ਨਹੀਂ ਦੇਣੀ ਤਾਂ ਦੁਨੀਆਂ ਦੀ ਕੋਈ ਹਕੂਮਤ ਉਹਨਾਂ ਨੂੰ ਹੱਥ ਨਹੀਂ ਪਾ ਸਕਦੀ ਸੀ। ਕੁੱਲ ਸੰਸਾਰ ਸਮੁੱਚਾ ਸਿੱਖ ਜਗਤ ਉਹਨਾਂ ਨਾਲ ਦੀਵਾਰ ਬਣ ਕੇ ਖੜ ਚੁੱਕਾ ਸੀ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜੇਲ੍ਹਾਂ ਵਿੱਚ ਜਾ ਸਕਦੀਆਂ ਸਾਨੂੰ ਦਾਨ ਦੀ ਥਾਂ 'ਤੇ ਉਹਨਾਂ ਨੂੰ ਕੋਈ ਵੀ ਗ੍ਰਿਫਤਾਰ ਨਹੀਂ ਕਰ ਸਕਦਾ ਸੀ। ਪਰ ਕਹਿੰਦੇ ਇਹ ਮਹਾਂਪੁਰਖਾਂ ਦਾ ਆਪਣਾ ਫੈਸਲਾ ਸੀ ਜਿਸ ਉੱਤੇ ਸਾਨੂੰ ਸਾਰਿਆਂ ਨੂੰ ਨਾ ਚਾਹੁੰਦਿਆਂ ਹੋਇਆਂ ਵੀ ਸਤ ਕਰਕੇ ਮੰਨਣਾ ਪਿਆ। ਸੋ ਸਾਧ ਸੰਗਤ ਜੀ, ਜਿਹੜੇ ਸਿੰਘ ਬਾਬਾ ਜੀ ਮਹਾਂਪੁਰਸ਼ਾਂ ਦੇ ਪਾਸ ਛੱਡ ਕੇ ਆਏ ਉਹਨਾਂ ਸਿੰਘਾਂ ਨੇ ਜੂਨ 1984 ਦੇ ਘੱਲੂਘਾਰੇ ਵਿੱਚ ਆ ਜਿਹੜੇ ਦਿਨ ਚੱਲ ਰਹੇ ਆ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਖਾਲਸਾ ਪੰਥ ਦੇ ਤੀਸਰੇ ਸ਼ਹੀਦੀ ਘੱਲੂਘਾਰੇ ਦੇ ਸ਼ਹੀਦੀ ਦਿਹਾੜਿਆਂ ਦੇ ਦਿਨ ਹਨ। ਇਹਨਾਂ ਦਿਨਾਂ ਵਿੱਚ ਸਮੇਂ ਦੀ ਜਾਬਰ ਹਕੂਮਤ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਲੱਖਾਂ ਦੀ ਫੌਜ ਚੜ੍ਹਾ ਕੇ ਹਮਲਾ ਕੀਤਾ ਔਰ ਬੇਅੰਤ ਸੰਗਤਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਸ਼ਹੀਦ ਕੀਤਾ ਗਿਆ। ਉੱਥੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਬੇਅੰਤ ਸਿੰਘਾਂ ਨੇ ਜਿੱਥੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਉੱਥੇ ਬਾਬਾ ਅਮਰਜੀਤ ਸਿੰਘ ਜੀ ਜਿਹੜੇ ਸਿੰਘਾਂ ਨੂੰ ਛੱਡ ਕੇ ਆਏ ਉਹ ਸ਼ਹੀਦੀ ਡਾਇਰੈਕਟਰੀ ਵਿੱਚ ਸਾਰਾ ਵੇਰਵਾ ਮਿਲਦਾ 250-250 ਸਿੰਘਾਂ ਦਾ। ਅਤੇ ਉਹਨਾਂ ਸਿੰਘਾਂ ਨੇ ਵੀ ਨਾਲ ਆਪਣੇ ਜਾਨ ਨੂੰ ਆਪਣੀ ਜਾਨ ਨੂੰ ਤਲੀ 'ਤੇ ਰੱਖ ਕੇ ਉਹਨਾਂ ਨੇ ਵੀ ਉੱਥੇ ਸ਼ਹੀਦੀਆਂ ਦਿੱਤੀਆਂ। ਸੋ ਸਾਧ ਸੰਗਤ ਜੀ, ਕਿੰਨਾ ਸੁਨੇਹ, ਕਿੰਨਾ ਪ੍ਰੇਮ ਹੋਏਗਾ ਕਿ ਜਿਹੜੇ ਅੱਠੇ ਪੈਰ ਉਹਨਾਂ ਦੇ ਨਾਲ ਪਰਛਾਵਾਂ ਬਣ ਕੇ ਰਹਿਣ ਵਾਲੇ ਸਿੰਘ ਸਨ, ਜਿਨ੍ਹਾਂ ਦੀ ਬਾਬਾ ਜੀ ਨੂੰ ਇੱਥੇ ਸੇਵਾਵਾਂ ਲਈ ਬਹੁਤ ਵੱਡੀ ਲੋੜ ਸੀ, ਉਹ ਸਿੰਘ ਵੀ ਉਹਨਾਂ ਨੇ ਸ਼ਹਾਦਤ ਲਈ ਮਹਾਂਪੁਰਖਾਂ ਨੂੰ ਸਮਰਪਿਤ ਕਰ ਦਿੱਤੇ। ਇੱਥੋਂ ਉਹਨਾਂ ਦੇ ਦਿਲੋਂ ਪ੍ਰੇਮ, ਦਿਲੋਂ ਮਹਾਂਪੁਰਖਾਂ ਪ੍ਰਤੀ ਉਹਨਾਂ ਦੀ ਸਮਰਪਿਤ ਭਾਵਨਾ ਸਾਡੇ ਸਾਹਮਣੇ ਆਉਂਦੀ ਹੈ। ਸੋ ਸਾਧ ਸੰਗਤ ਜੀ, ਫਿਰ ਉਹਨਾਂ ਨੇ ਗੁਰ ਅਸਥਾਨਾਂ ਦੀ ਸੇਵਾ ਕਰਵਾਈ। ਮੈਂ ਜਦੋਂ 2008 ਵਿੱਚ ਸਮੁੱਚੇ ਖਾਲਸਾ ਪੰਥ ਨੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ 300 ਸਾਲਾ ਸ਼ਹੀਦੀ ਵਾਹਿਗੁਰੂ 300 ਸਾਲਾ ਜੋਤੀ ਜੋਤ ਗੁਰਪੁਰਬ ਉੱਥੇ ਮਨਾਇਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ 300 ਸਾਲਾ ਗੁਰਤਾ ਗੱਦੀ ਸ਼ਤਾਬਦੀ ਮਨਾਈ, ਗੁਰਤਾ ਗੱਦੀ ਗੁਰਪੁਰਬ ਮਨਾਇਆ। ਉੱਥੇ ਸਿੱਖ ਪੰਥ ਦੇ ਮਹਾਨ ਮਹਾਂਪੁਰਖਾਂ ਨੇ, ਜਥੇਬੰਦੀਆਂ ਨੇ ਤਨ ਮਨ ਧਨ ਕਰਕੇ ਉਹ ਸ਼ਤਾਬਦੀ ਵਿੱਚ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਸਨ, ਲੰਗਰ ਵੀ ਲਾਏ ਸਨ। ਅਤੇ ਬਾਬਾ ਅਮਰਜੀਤ ਸਿੰਘ ਜੀ ਨੇ ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ ਉੱਥੇ ਵੀ ਬਹੁਤ ਸੁੰਦਰ ਲੰਗਰਾਂ ਦਾ ਪ੍ਰਬੰਧ ਕੀਤਾ, ਸੰਗਤਾਂ ਨੂੰ ਨਾਲ ਲੈ ਕੇ ਗਏ। ਮੈਨੂੰ 2-3 ਵਾਰੀ ਬਾਬਾ ਜੀ ਦੇ ਉਦੋਂ ਦਰਸ਼ਨ ਕਰਨ ਦਾ, ਲੰਗਰ ਵਿੱਚ ਜਾਣ ਦਾ ਸੁਭਾਗ ਮਿਲਿਆ। ਜਦੋਂ ਵੀ ਜਾਣਾ ਉਹਨਾਂ ਨੇ ਕਮਰ ਕਸਾ ਕੀਤਾ ਹੋਇਆ ਹੋਣਾ ਔਰ ਲੰਗਰ ਦੇ ਵਿੱਚ ਸਜੇ ਹੋਇਆ ਕਰਦੇ ਸਨ, ਭਾਵ
ਲੰਗਰ ਦੀ ਸੇਵਾ ਬੜੀ ਤਤਪਰ ਹੋ ਕੇ ਉਹਨਾਂ ਨੇ ਕੀਤੀ ਔਰ ਸੰਗਤਾਂ ਨੂੰ ਪ੍ਰੇਰਨਾ ਦੇ ਕੇ ਕਰਵਾ ਰਹੇ ਸਨ। ਆਪ ਸੰਗਤਾਂ ਦੀ ਸੇਵਾ ਵਿੱਚ ਲੱਕ ਬੰਨ੍ਹ ਕੇ ਲੱਗੇ ਹੋਏ ਸਨ। ਅੱਠੇ ਅੱਠੇ ਪੈਰ ਲੰਗਰਾਂ ਵਿੱਚ ਉਹਨਾਂ ਨੇ ਸੇਵਾ ਕਰਨੀ। ਇੱਥੇ ਮੁੰਡੇ ਪਿੰਡ ਨਗਰ ਦੇ ਵਿੱਚ ਵੀ ਜਦੋਂ ਅਸਥਾਨ 'ਤੇ ਸੇਵਾ ਕਰਦੇ ਸਨ ਉਹਨਾਂ ਦਾ ਆਸਣੀ ਲੰਗਰ ਦੇ ਵਿੱਚ ਹੁੰਦਾ ਸੀ। ਸਾਧ ਸੰਗਤ ਜੀ ਤੁਸੀਂ ਵੇਖੋ ਸੰਗਤ ਦੀ ਸੇਵਾ ਲਈ ਉਹਨਾਂ ਦੇ ਮਨ ਵਿੱਚ ਕਿੰਨੀ ਭਾਵਨਾ ਸੀ ਕਿ ਉਹ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੇ ਸਨ। ਲੰਗਰ ਦੇ ਵਿੱਚ ਆਪਣਾ ਆਸਣ ਰੱਖਣਾ, ਜਦੋਂ ਵੀ ਕੋਈ ਸੰਗਤਾਂ ਆਈਆਂ ਸੇਵਾਦਾਰਾਂ ਨੂੰ ਕਹਿ ਕੇ ਲੰਗਰ ਛਕਾਉਣਾ, ਜੇ ਨਹੀਂ ਕੋਈ ਕੋਲੇ ਸੇਵਾਦਾਰ ਤਾਂ ਆਪ ਹੱਥੀ ਹੱਥ ਪਵਿੱਤਰ ਕਰਾ ਕੇ ਸੰਗਤ ਨੂੰ ਲੰਗਰ ਛਕਾਉਣਾ, ਜਲ ਪਾਣੀ ਛਕਾਉਣਾ, ਇਹ ਉਹਨਾਂ ਨੇ ਸੇਵਾ ਕਰਨੀ। ਔਰ ਨਿਮਰਤਾ ਉਹਨਾਂ ਵਰਗੀ ਕਿਸੇ ਵਿਰਲੇ ਦੇ ਵਿੱਚ ਨਜ਼ਰ ਆ ਸਕਦੀ ਹੈ, ਉਹ ਨਿਮਰਤਾ ਦੇ ਪੁੰਜ ਸਨ। ਗੁਰਮਤਿ ਹਿਰਦੈ ਗਰੀਬੀ ਆਵੈ, ਜਿਹੜੇ ਗੁਰਸਿੱਖ ਦੇ ਅੰਦਰ ਗੁਰਮਤ ਦਾ ਨਿਵਾਸ ਹੈ ਉਸੇ ਅੰਦਰ ਹੀ ਗਰੀਬੀ ਦੀ ਭਾਵਨਾ, ਨਿਮਰਤਾ ਦੀ ਭਾਵਨਾ ਪੈਦਾ ਹੁੰਦੀ ਹੈ। ਨਹੀਂ ਤਾਂ ਸਾਧ ਸੰਗਤ ਜੀ ਸਤਿਕਾਰਯੋਗ ਪਦਵੀਆਂ ਪ੍ਰਾਪਤ ਹੋਣ ਤੋਂ ਬਾਅਦ ਜਾਂ ਸੰਗਤਾਂ ਜਿਨ੍ਹਾਂ ਦਾ ਬਹੁਤ ਸਨਮਾਨ ਕਰਨ ਲੱਗ ਜਾਣ, ਉਹ ਕਈ ਵਾਰੀ ਸੇਵਾ ਤੋਂ ਵਾਂਝੇ ਹੁੰਦੇ ਵੇਖੇ ਹੈ। ਪਰ ਬਾਬਾ ਅਮਰਜੀਤ ਸਿੰਘ ਜੀ ਨੂੰ ਜਿੱਥੇ ਹਜ਼ਾਰਾਂ ਸੰਗਤਾਂ ਉਹਨਾਂ ਦਾ ਸਨਮਾਨ ਕਰਦੀਆਂ, ਉੱਥੇ ਉਹਨਾਂ ਵਿੱਚ ਨਿਮਰਤਾ ਵੀ ਅੱਤ ਦਰਜੇ ਦੀ ਮੈਂ ਵੇਖੀ ਹੈ। ਕਈ ਵਾਰੀ ਆਪਣੀ ਤੋਂ ਛੋਟੀ ਉਮਰ ਦੇ ਸਿੰਘਾਂ ਦੇ ਵੀ ਉਹਨਾਂ ਨੇ ਗੋਡੀ ਹੱਥ ਲਾ ਕੇ ਉਹਨਾਂ ਦਾ ਸਨਮਾਨ ਕਰਨਾ, ਸਤਿਕਾਰ ਕਰਨਾ, ਔਰ ਬਹੁਤ ਆਪਣੇ ਆਪ ਨੂੰ ਹਮੇਸ਼ਾ ਪਿੱਛੇ ਰੱਖ ਕੇ, ਨਿਰਮਾਣ ਰੱਖ ਕੇ ਸੇਵਾ ਕਰਨੀ। ਮਹਾਂਪੁਰਖ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਇੱਕ ਵਾਰੀ ਮੈਂ ਉਹਨਾਂ ਦੇ ਦਰਸ਼ਨ ਕਰਨ ਗਿਆ ਹੋਇਆ ਸੀ ਸੁਰ ਸਿੰਘ, ਅਤੇ ਮੇਰੇ ਤੋਂ ਪਹਿਲਾਂ ਬਾਬਾ ਅਮਰਜੀਤ ਸਿੰਘ ਜੀ ਦਰਸ਼ਨ ਕਰਕੇ ਜਾ ਚੁੱਕੇ ਸਨ। ਬਾਬਾ ਦਇਆ ਸਿੰਘ ਜੀ ਨੇ ਸੁਭਾਵਿਕ ਬਚਨ ਕੀਤਾ, ਕਹਿਣ ਲੱਗੇ ਮੁੰਡੇ ਪਿੰਡ ਵਾਲੇ ਬਾਬਾ ਜੀ ਆਏ ਸਨ। ਮੈਂ ਪੁੱਛਿਆ ਜੀ ਕਿਹੜੇ ਮਹਾਂਪੁਰਖ ਆਏ ਸਨ? ਕਹਿਣ ਲੱਗੇ ਬਾਬਾ ਅਮਰਜੀਤ ਸਿੰਘ ਜੀ। ਅਤੇ ਬਾਬਾ ਦਇਆ ਸਿੰਘ ਜੀ ਮਹਾਂਪੁਰਖ ਕਹਿਣ ਲੱਗੇ ਕਿ ਬਾਬਾ ਦਇਆ ਸਿੰਘ ਜੀ ਸੁਤੇ ਕਹਿਣ ਲੱਗੇ ਆਪਣੀ ਰਸਨਾ ਤੋਂ, ਕਹਿਣ ਲੱਗੇ ਬਾਬਾ ਅਮਰਜੀਤ ਸਿੰਘ ਜੀ ਵਿੱਚ ਇੰਨੀ ਨਿਮਰਤਾ, ਇੰਨੀ ਸਾਦਗੀ ਹੈ, ਇੰਨੀ ਸੇਵਾ ਦੀ ਭਾਵਨਾ, ਕਹਿੰਦੇ ਉਹ ਪੂਰਨ ਸਾਧੂਆਂ ਵਰਗਾ ਉਹਨਾਂ ਦਾ ਜੀਵਨ ਹੈ। ਔਰ ਹਮੇਸ਼ਾ ਬਾਬਾ ਜੀ ਕਹਿਣ ਲੱਗੇ ਕਦੇ ਉਹਨਾਂ ਨੇ ਆਪਣਾ ਆਪਾ ਨਹੀਂ ਜਣਾਇਆ, ਬੜੀ ਨਿਰਮਾਣਤਾ ਰੱਖੀ ਹੋਈ ਹੈ। ਸੋ ਸਾਧ ਸੰਗਤ ਜੀ ਇਹੋ ਜਿਹੇ ਮਹਾਂਪੁਰਖ ਵੀ ਉਹਨਾਂ ਦਾ ਬਹੁਤ ਵੱਡਾ ਸਨਮਾਨ ਕਰਦੇ ਸਨ। ਸੋ ਸਾਧ ਸੰਗਤ ਜੀ ਮੈਂ ਬਹੁਤਾ ਲੰਮਾ ਸਮਾਂ ਨਹੀਂ ਆਪ ਜੀ ਦਾ ਲੈਣਾ ਚਾਹੁੰਦਾ, ਜਿੱਥੇ ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਉੱਥੇ ਉਹਨਾਂ ਨੇ ਆਪਣੇ ਦੋਨੋਂ ਭਟੰਗੀ ਪੰਥ ਦੀ ਸੇਵਾ ਵਿੱਚ ਦਿੱਤੇ। ਉਹਨਾਂ ਦੇ ਵੱਡੇ ਸਪੁੱਤਰ ਪੰਥ ਦੇ ਮਹਾਨ ਵਿਦਵਾਨ ਅੱਜ ਕਿਸੇ ਜਾਣਕਾਰੀ ਦੇ ਮੁਤਾਜ ਨਹੀਂ, ਸਤਿਕਾਰਯੋਗ ਜਥੇਦਾਰ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ। ਮੈਂ ਸਰਦਾਰ ਪਰਮਜੀਤ ਸਿੰਘ ਜੀ ਰਾਣਾ, ਚੇਅਰਮੈਨ ਧਰਮ ਪ੍ਰਚਾਰ ਕਮੇਟੀ ਦਿੱਲੀ, ਉਹ ਮੇਰੇ ਨਾਲ ਹੀ ਮਹਿਤੇ ਤੋਂ ਆਏ,
ਉਹ ਮੈਨੂੰ ਆਉਂਦਿਆਂ ਆਉਂਦਿਆਂ ਦੱਸ ਰਹੇ ਸਨ ਕਿ ਬਾਬਾ ਬੰਤਾ ਸਿੰਘ ਜੀ ਸਾਡੇ ਉੱਥੇ ਦਿੱਲੀ ਵਿੱਚ ਜਾਂ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ ਵਿੱਚ ਵਿਦੇਸ਼ਾਂ ਤੱਕ, ਕਹਿੰਦੇ ਮੈਨੂੰ ਸੰਗਤਾਂ ਦੇ ਸਿੱਧੇ ਫੋਨ ਆਉਂਦੇ ਹੈ, ਸਿੱਧੀਆਂ ਸੰਗਤਾਂ ਮੇਰੇ ਨਾਲ ਸੰਪਰਕ ਕਰਦੀਆਂ ਹਨ। ਕਈ ਵਾਰੀ ਪ੍ਰੋਗਰਾਮਾਂ ਦਾ ਬੜਾ ਰੁਝੇਵਾਂ ਹੁੰਦਾ ਬਾਬਾ ਬੰਤਾ ਸਿੰਘ ਜੀ ਦਾ, ਔਰ ਸੰਗਤਾਂ ਮੈਨੂੰ ਕਹਿੰਦੀਆਂ ਕਿ ਸਾਨੂੰ ਤੁਸੀਂ ਕੁਝ ਸਮੇਂ ਲਈ, ਕੁਝ ਦਿਨਾਂ ਲਈ ਬਾਬਾ ਬੰਤਾ ਸਿੰਘ ਜੀ ਨੂੰ ਸਾਡੇ ਕੋਲ ਕਥਾ ਕਰਨ ਵਾਸਤੇ ਭੇਜੋ। ਚੇਅਰਮੈਨ ਸਾਹਿਬ ਕਹਿ ਰਹੇ ਸਨ ਇੰਨੀ ਸੰਗਤਾਂ ਦੇ ਵਿੱਚ ਬਾਬਾ ਬੰਤਾ ਸਿੰਘ ਜੀ ਦੀ ਉਮੰਗ ਹੈ, ਇੰਨਾ ਉਤਸ਼ਾਹ, ਇੰਨੀ ਸੰਗਤਾਂ ਦੇ ਵਿੱਚ ਬਾਬਾ ਬੰਤਾ ਸਿੰਘ ਜੀ ਨੂੰ ਸੰਗਤ ਦੀ ਪ੍ਰਸੰਨਤਾ ਪ੍ਰਾਪਤ ਹੋਈ ਹੈ। ਇਹ ਸੰਗਤਾਂ ਦਾ ਮਾਣ ਕਿਸੇ ਵੱਡਿਆਂ ਭਾਗਾਂ ਵਾਲਿਆਂ ਨੂੰ ਮਿਲਦਾ, ਸੰਗਤ ਦਾ ਸਤਿਕਾਰ, ਸੰਗਤ ਦਾ ਮਾਣ, ਸੰਗਤ ਦਾ ਪਿਆਰ ਕੋਈ ਕਰਮਾਂ ਵਾਲਾ ਜੀਵ ਲੈ ਸਕਦਾ। ਹਰ ਇੱਕ ਨੂੰ ਸੰਗਤ ਇੰਨਾ ਵੱਡਾ ਮਾਣ ਨਹੀਂ ਦੇ ਸਕਦੀ। ਸੋ ਬਾਬਾ ਬੰਤਾ ਸਿੰਘ ਜੀ ਨੂੰ ਬਹੁਤ ਵੱਡਾ ਸਿੱਖ ਪੰਥ ਨੇ ਮਾਣ ਸਨਮਾਨ ਦਿੱਤਾ, ਔਰ ਸਾਡੀ ਨੌਜਵਾਨ ਪੀੜ੍ਹੀ ਉਹ ਵੀ ਬਾਬਾ ਬੰਤਾ ਸਿੰਘ ਜੀ ਤੋਂ ਬਹੁਤ ਪ੍ਰਭਾਵਿਤ ਹੈ। ਨੌਜਵਾਨਾਂ ਦੀ ਖਾਸ ਇਹ ਮੰਗ ਹੁੰਦੀ ਹੈ ਕਿ ਸਾਡੇ ਨਗਰਾਂ ਸ਼ਹਿਰਾਂ ਵਿੱਚ ਬਾਬਾ ਬੰਤਾ ਸਿੰਘ ਜੀ ਜ਼ਰੂਰ ਆਉਣ। ਸੋ ਸਾਧ ਸੰਗਤ ਜੀ, ਕਹਿਣ ਤੋਂ ਭਾਵ ਬਾਬਾ ਅਮਰਜੀਤ ਸਿੰਘ ਜੀ ਨੇ ਆਪਣੇ ਵੱਡੇ ਸਪੁੱਤਰ ਬਾਬਾ ਬੰਤਾ ਸਿੰਘ ਜੀ ਨੂੰ ਪੰਥ ਦੀ ਸੇਵਾ ਵਿੱਚ ਹਾਜ਼ਰ ਕੀਤਾ, ਛੋਟੇ ਸਪੁੱਤਰ ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ ਨੂੰ ਦਮਦਮੀ ਟਕਸਾਲ ਵਿੱਚ ਵਿੱਦਿਆ ਪੜ੍ਹਨ ਵਾਸਤੇ ਭੇਜਿਆ, ਔਰ ਨਾਲ ਉਹਨਾਂ ਨੇ ਤਾਕੀਦ ਕੀਤੀ ਕਿ ਜਥੇਬੰਦੀ ਵਿੱਚ ਰਹਿ ਕੇ ਜੋ ਜਥੇਬੰਦੀ ਵੱਲੋਂ ਸੇਵਾਵਾਂ ਲੱਗਣ, ਉਹ ਸੇਵਾਵਾਂ ਤਤਪਰ ਹੋ ਕੇ ਕਰਨੀਆਂ। ਸਾਧ ਸੰਗਤ ਜੀ, ਮੈਨੂੰ ਉਹਨਾਂ ਦੇ ਬਚਨ ਬੜੇ ਕਈ ਵਾਰੀ ਯਾਦ ਆ ਕੇ ਬੜਾ ਮੈਂ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਦਾਨੇ ਮਹਾਂਪੁਰਸ਼ਾਂ ਦੇ ਜਿਹੜੇ ਬਚਨ ਹੈ ਬੰਦੇ ਦੀ ਜ਼ਿੰਦਗੀ ਵਿੱਚ ਬੜੀ ਅਗਵਾਈ ਕਰਦੇ ਹੈ। ਬਾਬਾ ਅਮਰਜੀਤ ਸਿੰਘ ਜੀ ਨੇ ਗਿਆਨੀ ਜੀਵਾ ਸਿੰਘ ਜੀ ਨੂੰ ਜਦੋਂ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਅਕਾਲ ਚਲਾਣਾ ਕਰ ਗਏ, ਉਦੋਂ ਸਾਰੇ ਜਥੇ ਵਿੱਚ ਬੜੇ ਵੈਰਾਗ ਦੇ ਦਿਨ ਸਨ, ਬੜੀ ਉਪਰਾਮਤਾ ਸ਼ਾਈ ਹੋਈ ਸੀ, ਔਰ ਗਿਆਨੀ ਜੀਵਾ ਸਿੰਘ ਜੀ ਨੂੰ ਆਪਣੇ ਕੋਲੇ ਬੁਲਾਇਆ, ਬੁਲਾ ਕੇ ਕਹਿਣ ਲੱਗੇ ਉਪਰਾਮ ਹੋਣ ਦੀ ਲੋੜ ਨਹੀਂ, ਕਿਤੇ ਹੋਰ ਜਾਣ ਦਾ ਜਾਂ ਇੱਥੇ ਆਉਣ ਦਾ, ਮੁੰਡੇ ਪਿੰਡ ਆਉਣ ਦਾ ਮਨ ਵਿੱਚ ਖਿਆਲ ਨਹੀਂ ਕਰਨਾ, ਜਥੇਬੰਦੀ ਵਿੱਚ ਰਹਿ ਕੇ ਸੇਵਾ ਕਰਨੀ ਹੈ, ਔਰ ਪੂਰੀ ਦ੍ਰਿੜਤਾ ਨਾਲ ਸੇਵਾ ਕਰਨੀ ਹੈ, ਸਮਰਪਿਤ ਭਾਵਨਾ ਨਾਲ ਸੇਵਾ ਕਰਨੀ ਹੈ। ਔਰ ਜੇ ਜਥੇਬੰਦੀ ਦੇ ਵਿੱਚ ਨੇੜੇ ਲੱਗ ਕੇ ਸੇਵਾ ਕਰੋਗੇ ਤਾਂ ਕਲਗੀਧਰ ਪਾਤਸ਼ਾਹ ਜੀ ਦੀਆਂ ਬਹੁਤ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ। ਕੌਣ ਮਾਂ ਬਾਪ ਇਹੋ ਜਿਹੀ ਸਿੱਖਿਆ ਦਿੰਦਾ ਆਪਣੇ ਪੁੱਤਰ ਨੂੰ? ਸਾਧ ਸੰਗਤ ਜੀ, ਭਾਵ ਮੋਹ ਨਹੀਂ ਕੀਤਾ ਮਨ ਵਿੱਚ, ਕੋਈ ਇੱਛਾ ਨਹੀਂ ਕੀਤੀ, ਉਲਟਾ ਇਹੋ ਹੀ ਪ੍ਰੇਰਨਾ ਦਿੱਤੀ ਔਰ ਇਹੋ ਹੀ ਨੇਕ ਸਲਾਹ ਦਿੱਤੀ ਕਿ ਜਥੇਬੰਦੀ ਵਿੱਚ ਰਹਿ ਕੇ ਸੇਵਾ ਕਰੋ। ਸਾਧ ਸੰਗਤ ਜੀ, ਉਹਨਾਂ ਦੇ ਬਚਨਾਂ ਦੀ ਇਹ ਕਿਰਪਾ ਹੋਈ ਕਿ ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ ਨੂੰ ਜਥੇਬੰਦੀ ਵਿੱਚੋਂ ਬਹੁਤ ਵੱਡੀ ਗੁਰਮਤਿ ਦੀ ਵਿੱਦਿਆ ਪ੍ਰਾਪਤ ਹੋਈ ਹੈ।
ਸੋ ਉਹਨਾਂ ਨੇ ਆਪਣੇ ਪਰਿਵਾਰ ਨੂੰ ਪੰਥ ਨੂੰ ਸਮਰਪਿਤ ਕਰ ਦਿੱਤਾ। ਕੌਣ ਕਰਦਾ ਅੱਜ ਦੇ ਸਮੇਂ ਵਿੱਚ? ਪਰ ਉਹਨਾਂ ਨੇ ਦੋਨੋਂ ਸਪੁੱਤਰ ਗੁਰੂ ਘਰ ਦੀ ਪੰਥ ਦੀ ਸੇਵਾ ਵਿੱਚ ਸਮਰਪਿਤ ਕੀਤੇ ਹਨ। ਸੋ ਸਾਧ ਸੰਗਤ ਜੀ, ਐਸੇ ਉਹ ਮਹਾਂਪੁਰਖ ਸਨ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਕੇ ਬੈਠੇ ਹਾਂ। ਉਹਨਾਂ ਨੇ ਜੀਵਨ ਵਿੱਚ ਸੇਵਾ ਕੀਤੀ, ਪਰ ਉਪਕਾਰ ਕੀਤਾ ਔਰ ਆਪਣੇ ਆਪ ਨੂੰ ਗੁਰੂ ਘਰ ਦਾ ਸੇਵਕ ਬਣ ਕੇ, ਸੇਵਾਦਾਰ ਬਣ ਕੇ ਸੇਵਾ ਦੀ ਕਮਾਈ ਕੀਤੀ। ਐਡੀ ਵੱਡੀ ਉਹਨਾਂ ਨੇ ਨਿਮਰਤਾ ਆਪਣੇ ਜੀਵਨ ਵਿੱਚ ਰੱਖੀ। ਸੋ ਐਸੇ ਮਹਾਂਪੁਰਖਾਂ ਦੀ ਸਾਲਾਨਾ ਯਾਦ ਵਿੱਚ ਤੁਸੀਂ ਜੁੜ ਕੇ ਬੈਠੇ ਹੋ। ਦੂਸਰਾ, ਜਿਵੇਂ ਚੇਅਰਮੈਨ ਸਾਹਿਬ ਇੱਕ ਬੇਨਤੀ ਕਰਕੇ ਗਏ ਹੈ ਕਿ ਅੱਜ ਦੇ ਸਮੇਂ ਵਿੱਚ ਕੌਮ ਦੇ ਅੰਦਰ ਬਹੁਤ ਵੱਡਾ ਇੱਕ ਕੁਝ ਸ਼ਕਤੀਆਂ ਵੱਲੋਂ, ਕੁਝ ਏਜੰਸੀਆਂ ਵੱਲੋਂ ਕੁਝ ਐਸੇ ਅਨਸਰ ਜੋ ਪੰਥ ਦੀ ਚੜ੍ਹਦੀ ਕਲਾ ਨਹੀਂ ਦੇਖਣਾ ਚਾਹੁੰਦੇ, ਉਹਨਾਂ ਵੱਲੋਂ ਕੌਮ ਵਿੱਚ ਬਹੁਤ ਵੱਡੇ ਪਾੜੇ ਪਾਏ ਜਾ ਰਹੇ ਹੈ। ਕੌਮ ਵਿੱਚ ਬੜੀ ਵੱਡੀ ਦੁਬਿਧਾ ਪੈਦਾ ਕੀਤੀ ਜਾ ਰਹੀ ਹੈ। ਸਾਧ ਸੰਗਤ ਜੀ, 1930 ਤੋਂ ਬਾਅਦ ਵੀ ਇੱਕ ਸਮਾਂ ਆਇਆ ਸੀ ਇਹੋ ਜਿਹੇ ਲੋਕ ਪੰਥ ਵਿੱਚ ਉੱਠੇ ਸਨ ਜਿਨ੍ਹਾਂ ਨੂੰ ਉਸ ਸਮੇਂ ਦੀ ਅੰਗਰੇਜ਼ ਸਰਕਾਰ ਦੀ ਬੜੀ ਸ਼ੈ ਸੀ, ਜਿਨ੍ਹਾਂ ਨੇ ਸਾਡੀ ਗੁਰਬਾਣੀ ਉੱਤੇ ਬੜੇ ਹਮਲੇ ਕੀਤੇ ਸਨ, ਜਿਨ੍ਹਾਂ ਨੇ ਸਾਡੀ ਸ਼ਰਧਾ ਵਿਸ਼ਵਾਸ ਉੱਤੇ ਹਮਲੇ ਕੀਤੇ ਸਨ, ਸਾਡੀ ਅਰਦਾਸ ਤੇ ਸਾਡੀ ਰਹਿਤ ਮਰਜ਼ਾਦਾ ਤੇ ਬੜੇ ਹਮਲੇ ਉਦੋਂ ਵੀ ਹੋਏ ਸਨ। ਪਰ ਉਸ ਸਮੇਂ ਸਮੁੱਚੀਆਂ ਸਿੱਖ ਸੰਪਰਦਾਵਾਂ ਨੇ, ਸੰਤਾਂ ਮਹਾਂਪੁਰਖਾਂ ਨੇ, ਸਿੱਖ ਜਥੇਬੰਦੀਆਂ ਨੇ, ਸਿੰਘ ਸੁਭਾਵਾਂ ਨੇ, ਚੀਫ ਖਾਲਸਾ ਦੀਵਾਨ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਆਗੂਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਬੜਾ ਵੱਡਾ ਹੰਬਲਾ ਮਾਰ ਕੇ ਕੌਮ ਨੂੰ ਇੱਕ ਥਾਂ ਇਕੱਤਰ ਕੀਤਾ ਔਰ ਕੌਮ 'ਤੇ ਮਾਰੂ ਹਮਲਿਆਂ ਨੂੰ ਰੋਕਣ ਲਈ ਵਿਉਂਤਬੰਦੀ ਉਲੀਕੀ, ਵਿਉਂਤਬੰਦੀ ਬਣਾਈ ਔਰ ਹਰ ਪੱਖ ਤੋਂ ਪੰਥ ਵਿਰੋਧੀ ਸ਼ਕਤੀਆਂ ਨੂੰ ਮੂੰਹ ਤੋੜ ਜਵਾਬ ਦਿੱਤੇ ਸਨ। ਉਹਦੇ ਵਿੱਚ ਡਾਕਟਰ ਭਾਈ ਵੀਰ ਸਿੰਘ ਜੀ ਨੇ ਆਪਣੀ ਕਲਮ ਇੰਨੀ ਚਲਾਈ, ਐਡਾ ਵੱਡਾ ਸਾਹਿਤ ਲਿਖਿਆ ਔਰ ਉਹਨਾਂ ਲੋਕਾਂ ਨੂੰ ਬਾਦਲੀਲ ਮੂੰਹ ਤੋੜ ਜਵਾਬ ਦਿੱਤੇ, ਜਿਸ ਦੇ ਫਲਸਰੂਪ ਉਹਨਾਂ ਲੋਕਾਂ ਦੇ ਜਿਹੜੇ ਉਦੇਸ਼ ਸਨ, ਜਿਹੜੀਆਂ ਉਹਨਾਂ ਲੋਕਾਂ ਦੀਆਂ ਚਾਲਾਂ ਸਨ ਪੰਥ ਨੂੰ ਖੇਰੂ ਖੇਰੂ ਕਰਨ ਦੀਆਂ, ਉਹਨਾਂ ਨੂੰ ਪੂਰਨ ਤੌਰ 'ਤੇ ਠੱਲ ਪਾਈ। ਕੌਮ ਨੇ ਦੀਵਾਰ ਬਣ ਕੇ ਉਹਨਾਂ ਸ਼ਕਤੀਆਂ ਨੂੰ ਰੋਕਿਆ। ਅੱਜ ਦੇ ਸਮੇਂ ਵਿੱਚ ਵੀ ਐਸੇ ਹਾਲਾਤ ਪਿਛਲੇ ਕੁਝ ਸਾਲਾਂ ਤੋਂ ਬਣਾਏ ਗਏ ਹੈ। ਕਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਨਿਸ਼ਾਨਾ ਬਣਾਇਆ ਜਾਂਦਾ, ਕਦੇ ਦਸਮ ਪਾਤਸ਼ਾਹ ਜੀ ਦੀ ਬਾਣੀ ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਨੂੰ, ਅਰਦਾਸ ਨੂੰ ਵੀ, ਅੰਮ੍ਰਿਤ ਸੰਚਾਰ ਨੂੰ ਵੀ, ਗੁਰੂ ਕੇ ਅਸਥਾਨਾਂ ਨੂੰ ਵੀ, ਗੁਰੂ ਕੇ ਤਖਤਾਂ ਨੂੰ ਵੀ, ਸਿੱਖ ਪਰੰਪਰਾਵਾਂ ਨੂੰ ਵੀ, ਸਿੱਖੀ ਸਿਧਾਂਤਾਂ ਨੂੰ ਵੀ ਅੱਜ ਭੰਡਿਆ ਜਾ ਰਿਹਾ ਔਰ ਬੜੇ ਟੇਢੇ ਢੰਗ ਦੇ ਨਾਲ ਇਹ ਲੋਕ ਦਾਅਵਾ ਕਰਦੇ ਹੈ ਕਿ ਅਸੀਂ ਬੜੇ ਕੌਮ ਦੇ ਸਿੱਖ ਪੰਥ ਦੇ ਤੱਤ ਦੇ ਪ੍ਰਚਾਰਕ ਹੈ। ਆਖੇ ਸਭ ਤੋਂ ਵੱਡਾ ਸਿੱਖੀ ਦਾ ਜਿਹੜਾ ਤੱਤ ਪ੍ਰਚਾਰ ਕਰਨ ਵਾਲਾ ਉਹ ਸਾਡੇ ਕੋਲ ਹੀ ਅਧਿਕਾਰ ਹੈ, ਅਸੀਂ ਕੌਮ ਦੇ
ਸਿੱਖੀ ਦੇ ਤੱਤ ਪ੍ਰਚਾਰਕ ਹਾਂ। ਹਾਲਾਂਕਿ ਉਹ ਕੌਮ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਹੈ, ਕੌਮ ਦੇ ਸਿਧਾਂਤਾਂ ਨੂੰ ਆਏ ਦਿਨ ਉਹ ਲੋਕ ਚੁਣੌਤੀ ਦੇ ਰਹੇ ਹੈ। ਸੋ ਖਾਲਸਾ ਜੀ, ਮੈਂ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ, ਸਿੱਖ ਸੰਪਰਦਾਵਾਂ ਨੂੰ, ਤਖ਼ਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ, ਮਹਾਂਪੁਰਖਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਹ ਸਮਾਂ ਚੁੱਪ ਕਰਕੇ ਬੈਠਣ ਦਾ ਨਹੀਂ। ਸਾਡਾ ਇੱਕ ਸੁਭਾਅ ਬਣ ਗਿਆ ਜਾਂ ਸਾਡੇ ਵਿੱਚ ਇੱਕ ਐਸਾ ਖਿਆਲ ਪੈਦਾ ਹੋ ਗਿਆ ਕਿ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖੀ ਜਾਂਦੇ ਹਾਂ, ਔਰ ਦੂਸਰੀ ਗੱਲ ਅਸੀਂ ਇੱਕ ਐਸੀ ਸੋਚ ਸਾਡੇ ਅੰਦਰ ਪ੍ਰਵੇਸ਼ ਕਰ ਗਈ ਕਿ ਸਾਨੂੰ ਕੀ ਲੱਗੇ, ਸਾਨੂੰ ਕੋਈ ਪਰਸਨਲ ਥੋੜ੍ਹੋ ਕੋਈ ਗੱਲ ਕਰਦਾ, ਇਹ ਕਾਰਜ ਜਿਨ੍ਹਾਂ ਦਾ ਹੈ ਉਹ ਕਰਨ। ਸਾਧ ਸੰਗਤ ਜੀ, ਜਿਹੜੀ ਐਸੀ ਸੋਚ ਹੈ ਨਾ, ਐਸੀ ਵਿਚਾਰ ਹੈ ਜਾਂ ਇਹੋ ਜਿਹੇ ਖਿਆਲ ਸਾਡੇ ਮਨ ਵਿੱਚ ਜਦੋਂ ਆਉਂਦੇ ਹੈ, ਇਹ ਕੌਮ ਲਈ ਇੱਕ ਦਿਨ ਬੜੇ ਘਾਤਕ ਸਾਬਤ ਹੋਣਗੇ। ਮੇਰੀ ਇਹ ਬੇਨਤੀ ਹੈ, ਜਿਵੇਂ ਉਦੋਂ ਸਾਰੇ ਪੰਥ ਨੇ ਇੱਕਜੁੱਟ ਹੋ ਕੇ ਉਹਨਾਂ ਸ਼ਕਤੀਆਂ ਨੂੰ ਜਵਾਬ ਦਿੱਤੇ ਸਨ, ਅੱਜ ਵੀ ਸਾਨੂੰ ਇੱਕਜੁੱਟ ਹੋ ਕੇ ਉਹਨਾਂ ਦਾ ਮੁਕਾਬਲਾ ਕਰਨਾ ਪਏਗਾ, ਲਿਖਤੀ ਰੂਪ ਵਿੱਚ ਵੀ, ਪ੍ਰਚਾਰਕ ਰੂਪ ਦੇ ਵਿੱਚ ਵੀ, ਅਤੇ ਸੰਗਤਾਂ ਨੂੰ ਸੁਚੇਤ ਕਰਨ ਵਿੱਚ ਵੀ। ਸਾਨੂੰ ਸਾਰਿਆਂ ਨੂੰ ਤਕੜਿਆਂ ਹੋ ਕੇ ਉਹਨਾਂ ਸ਼ਕਤੀਆਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਜਿਹੜੀਆਂ ਸ਼ਕਤੀਆਂ ਅੱਜ ਕੌਮ ਨੂੰ ਧਾਰਮਿਕ ਤੌਰ 'ਤੇ ਵੀ ਖੇਰੂ ਕਰਨੀਆਂ, ਔਰ ਕੌਮ ਦੀ ਰਾਜਸੀ ਸ਼ਕਤੀ ਲਈ ਵੀ ਉਹ ਚੁਣੌਤੀ ਬਣੀਆਂ ਹੋਈਆਂ ਹਨ। ਸਾਨੂੰ ਖੇਰੂ ਕਰਕੇ ਕੌਮ ਦੀ ਰਾਜਸੀ ਸ਼ਕਤੀ ਨੂੰ ਵੀ ਇੱਕਮੁੱਠ ਨਹੀਂ ਹੋਣ ਦੇਣਾ ਚਾਹੁੰਦੇ, ਧਾਰਮਿਕ ਸ਼ਕਤੀ ਨੂੰ ਵੀ ਇੱਕ ਕੇਂਦਰਿਤ ਨਹੀਂ ਹੋਣ ਦੇਣਾ ਚਾਹੁੰਦੇ। ਸਾਡੇ ਤਖਤਾਂ ਨੂੰ ਵੀ ਉਹਨਾਂ ਨੇ ਬੜੀ ਵੱਡੀ ਅੱਜ ਚੁਣੌਤੀ ਦਿੱਤੀ ਹੋਈ ਹੈ। ਸਿੰਘ ਸਾਹਿਬਾਨਾਂ ਨੂੰ ਵੀ ਨੀਵਾਂ ਦਿਖਾਉਣ ਦੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਸੋ ਉਹਨਾਂ ਸ਼ਕਤੀਆਂ ਦਾ ਮੁਕਾਬਲਾ ਆਪਾਂ ਨੂੰ ਬੜੀ ਸਿਆਣਪ ਨਾਲ, ਦੂਰ ਅੰਦੇਸ਼ੀ ਨਾਲ, ਇੱਕਜੁੱਟ ਹੋ ਕੇ ਕਰਨ ਦੀ ਲੋੜ ਹੈ। ਜਿਹੜੇ ਲੋਕ ਕੌਮ ਵਿੱਚ ਦੁਬਧਾ ਪਾ ਰਹੇ ਹੈ, ਉਹਨਾਂ ਲੋਕਾਂ ਨੂੰ ਕੌਮ ਦੇ ਵਿੱਚ ਨਸ਼ਰ ਵੀ ਕਰੀਏ, ਔਰ ਕੌਮ ਨੂੰ ਸੁਚੇਤ ਵੀ ਕਰੀਏ, ਔਰ ਆਪਣੀ ਕੌਮ ਦਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਭਵਿੱਖ ਹੈ, ਜੋ ਸਾਨੂੰ ਕਲਗੀਧਰ ਪਾਤਸ਼ਾਹ ਬਾਣੀ ਬਾਣਾ ਮਰਿਆਦਾ ਬਖਸ਼ ਕੇ ਸਾਡੇ 'ਤੇ ਮਹਾਨ ਰਹਿਮਤਾਂ ਕਰਕੇ ਗਏ ਹੈ, ਉਸ ਉੱਤੇ ਅਸੀਂ ਤਤਪਰ ਹੋ ਕੇ ਪਹਿਰਾ ਦੇ ਸਕੀਏ। ਇਹ ਬੇਨਤੀਆਂ ਸਨ ਆਪ ਜੀ ਦੇ ਚਰਨਾਂ ਵਿੱਚ। ਮੈਂ ਹੋਰ ਬਹੁਤਾ ਸਮਾਂ ਨਹੀਂ ਲੈਣਾ। ਸਾਧ ਸੰਗਤ ਜੀ, 6 ਜੂਨ ਪਰਸੋਂ ਨੂੰ ਇਸ ਸ਼ਹੀਦੀ ਘੱਲੂਘਾਰੇ ਦਾ ਸਭ ਤੋਂ ਵੱਡਾ ਦਿਹਾੜਾ ਹੈ। 8 ਵਜੇ ਤੋਂ ਲੈ ਕੇ ਲਗਭਗ 8:30 ਵਜੇ ਸ੍ਰੀ ਅਕਾਲ ਤਖਤ ਸਾਹਿਬ ਮਹਾਂਪੁਰਖਾਂ ਨੂੰ ਅਤੇ ਸ਼ਹੀਦਾਂ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਦੀ ਅਰਦਾਸ ਹੁੰਦੀ ਹੈ, ਔਰ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਮੁੱਖ ਰੂਪ ਦੇ ਵਿੱਚ ਇਹ ਦਿਹਾੜਾ ਬੜੀ ਸ਼ਰਧਾ ਨਾਲ, ਸਤਿਕਾਰ ਨਾਲ ਮਨਾਇਆ ਜਾਂਦਾ। ਔਰ ਸਾਰੀ ਕੌਮ ਨੂੰ ਮੇਰੀ ਅਪੀਲ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਆਪਾਂ ਏਕਤਾ ਦਾ ਸਬੂਤ ਦਿੰਦੇ ਹੋਏ, ਔਰ ਆਪਸੀ ਪਿਆਰ ਦਾ ਸਬੂਤ ਦਿੰਦੇ ਹੋਏ, ਬੜੀ ਸ਼ਾਂਤੀ ਨਾਲ ਇਹ ਦਿਹਾੜਾ ਮਨਾਈਏ। ਔਰ ਉਸ ਤੋਂ ਉਪਰੰਤ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਇਹ ਦਿਹਾੜਾ ਪਿਛਲੇ
1 ਜੂਨ ਤੋਂ ਸ਼ਹੀਦੀ ਘੱਲੂਘਾਰੇ ਹਫ਼ਤੇ ਦੇ ਸਮਾਗਮ ਚੱਲ ਰਹੇ ਹੈ, ਬਲਕਿ 1 ਅਪ੍ਰੈਲ ਤੋਂ ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮਾਗਮਾਂ ਦੀਆਂ ਲੜੀਆਂ ਚੱਲ ਰਹੀਆਂ ਹਨ। ਔਰ 6 ਜੂਨ ਨੂੰ 9 ਵਜੇ 9:30 ਵਜੇ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪੈਣਗੇ, ਉਸ ਤੋਂ ਉਪਰੰਤ ਦੀਵਾਨ ਸਜਣਗੇ। ਇਸ ਇਲਾਕੇ ਵਿੱਚੋਂ ਜਿਵੇਂ ਹਰ ਸਾਲ ਬਾਬਾ ਬੰਤਾ ਸਿੰਘ ਜੀ ਵੱਲੋਂ ਸੰਗਤਾਂ ਨੂੰ ਲਿਜਾਣ ਦੇ ਵਿਸ਼ੇਸ਼ ਇੰਤਜ਼ਾਮ ਕੀਤੇ ਜਾਂਦੇ ਹੈ, ਸੋ ਤੁਸੀਂ ਸਾਰੀਆਂ ਸੰਗਤਾਂ ਨੇ ਹੁੰਮ ਹਮਾ ਕੇ 6 ਜੂਨ ਨੂੰ ਪਰਸੋਂ ਨੂੰ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਸ਼ਹੀਦੀ ਸਮਾਗਮਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਬੇਨਤੀ ਪ੍ਰਵਾਨ ਕਰਨੀ ਹੈ। ਸਾਧ ਸੰਗਤ ਜੀ, ਅੰਮ੍ਰਿਤ ਸੰਚਾਰ ਹੋ ਰਿਹਾ, ਜਿਨ੍ਹਾਂ ਮਾਈਆਂ ਭਾਈਆਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਉਹ ਮਨ ਬਣਾਓ ਅਤੇ 5 ਪਿਆਰਿਆਂ ਦੇ ਪਾਸ ਪਹੁੰਚ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜਿਹੜੇ ਨਸ਼ਿਆਂ ਦਾ ਸੇਵਨ ਕਰਦੇ, ਨਸ਼ਿਆਂ ਦਾ ਤਿਆਗ ਕਰੋ। ਜਿਨ੍ਹਾਂ ਨੇ ਕੇਸ ਕਟਾਏ ਹੈ, ਸਾਫ਼ ਸੁਰਤ ਕੇਸ ਰੱਖੋ। ਛੋਟੇ ਛੋਟੇ ਬੱਚਿਆਂ ਦੇ ਕੇਸ ਨਹੀਂ ਕੱਟਣੇ, ਇਹ ਮਾਵਾਂ ਦੀ ਜ਼ਿੰਮੇਵਾਰੀ ਹੈ, ਮਾਪਿਆਂ ਦਾ ਫਰਜ਼ ਹੈ ਕਿ ਸਿੱਖ ਪਰਿਵਾਰਾਂ ਦੇ ਵਿੱਚ ਪੈਦਾ ਹੋਏ ਬੱਚਿਆਂ ਦੇ ਕੇਸ ਅਸੀਂ ਸੰਭਾਲ ਕੇ ਰੱਖੀਏ, ਔਰ ਬੱਚਿਆਂ ਦੇ ਕੇਸਾਂ ਨੂੰ ਭੁੱਲ ਕੇ ਵੀ ਕੈਂਚੀ ਨਾ ਲਾਈਏ। ਇਹ ਬੇਨਤੀ ਪ੍ਰਵਾਨ ਕਰਨੀ ਪੂਰੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਆਪਣਾ ਜੀਵਨ ਸਫਲ ਕਰਨਾ। ਇਸ ਸਮੇਂ ਮਹਾਂਪੁਰਖ ਬ੍ਰਹਮ ਗਿਆਨੀ ਬਹਾਦਰ ਧੰਨ ਧੰਨ ਬਾਬਾ ਵਿਧੀ ਚੰਦ ਸਾਹਿਬ ਜੀ ਦੀ ਅੰਸ ਮੰਸ, ਮਹਾਂਪੁਰਖ ਜਥੇਦਾਰ ਬਾਬਾ ਗੁਰਬਚਨ ਸਿੰਘ ਜੀ ਦਲ ਪੰਥ ਜਥੇਬੰਦੀ ਸੁਰ ਸਿੰਘ ਵਾਲੇ ਉਚੇਚੇ ਤੌਰ 'ਤੇ ਉਹ ਇਹਨਾਂ ਸਮਾਗਮਾਂ ਵਿੱਚ ਬੜੇ ਲੰਮੇ ਸਮੇਂ ਤੋਂ ਹਾਜ਼ਰੀ ਭਰ ਰਹੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਆਪਣੇ ਇਸ ਇਲਾਕੇ ਦੀ ਬਹੁਤ ਸਤਿਕਾਰਤ ਸ਼ਖਸੀਅਤ ਜਥੇਦਾਰ ਸਰਦਾਰ ਗੁਰਬਚਨ ਸਿੰਘ ਜੀ ਕਰਮੂ ਵਾਲਾ, ਮਹਾਂਪੁਰਖ ਸੰਤ ਬਾਬਾ ਦਰਸ਼ਨ ਸਿੰਘ ਜੀ ਟਾਲਾ ਸਾਹਿਬ ਵਾਲੇ, ਸੰਤ ਬਾਬਾ ਕਰਮਜੀਤ ਸਿੰਘ ਜੀ, ਸੰਤ ਬਾਬਾ ਬਲਬੀਰ ਸਿੰਘ ਜੀ ਗੁਰਦੁਆਰਾ ਟਿੱਬਾ ਸਾਹਿਬ ਹੁਸ਼ਿਆਰਪੁਰ ਵਾਲੇ, ਇਸ ਤੋਂ ਇਲਾਵਾ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਸਪੁੱਤਰ ਭਾਈ ਸਾਹਿਬ ਭਾਈ ਈਸ਼ਰ ਸਿੰਘ ਜੀ ਅਤੇ ਹੋਰ ਵੀ ਮਹਾਂਪੁਰਖ। ਸਾਧ ਸੰਗਤ ਜੀ, ਸਿੱਖ ਕੌਮ ਦਾ ਮਹਾਨ ਸ਼ਹੀਦਾਂ ਦਾ ਪਰਿਵਾਰ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਅਗਵਾਨ ਅਤੇ ਚੱਕ ਰਾਜੂ ਬਹੁਤ ਹੀ ਸਨਮਾਨਯੋਗ ਅਮਰ ਸ਼ਹੀਦ ਗਿਆਨੀ ਜੋਗਿੰਦਰ ਸਿੰਘ ਜੀ ਦੇ ਧਰਮ ਸੁਪਤਨੀ ਮਾਤਾ ਕੁਲਵੰਤ ਕੌਰ ਜੀ ਪਹੁੰਚੇ ਹੈ, ਕਨੇਡਾ ਤੋਂ ਭਾਈ ਸਰਬਜੀਤ ਸਿੰਘ ਜੀ, ਭਾਈ ਮਨਧੀਰ ਸਿੰਘ ਜੀ ਪਹੁੰਚੇ ਹਨ, ਦਿੱਲੀ ਤੋਂ ਬੜੀਆਂ ਸੰਗਤਾਂ ਪਹੁੰਚੀਆਂ ਹਨ, ਸ਼ਹੀਦ ਪਰਿਵਾਰ ਪਹੁੰਚੇ ਹੈ, ਬੰਬੇ ਤੋਂ ਬੇਅੰਤ ਸੰਗਤ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰ ਰਹੀ ਹੈ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਤਿਕਾਰਤ ਹਸਤੀਆਂ ਪਹੁੰਚੀਆਂ, ਮੈਂ ਸਭ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਮਾਤਾ ਕੁਲਵੰਤ ਕੌਰ ਜੀ, ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ, ਗਿਆਨੀ ਜੀਵਾ ਸਿੰਘ ਜੀ, ਸਾਰੇ ਪਰਿਵਾਰ ਦਾ ਹੀ ਬਹੁਤ ਬਹੁਤ ਧੰਨਵਾਦ। ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਖਿਮਾ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ